ਆ ਮੇਰੀ ਪਹਿਲੀ ਮੀਟਿੰਗ ਹੈ ਅਤੇ ਮੈਨੂੰ ਲੱਗ ਰਿਹਾ ਸਾਰੇ ਕੰਮ ਤਾਂ ਵਧੀਆ ਹੋ ਰਿਹਾ, ਸਹੀ ਢੰਗ ਨਾਲ ਹਰ ਬੰਦਾ ਆਪਣਾ ਕੰਮ ਕਰ ਰਿਹਾ। ਥੋੜ੍ਹੀਆਂ ਤਾਂ ਉੱਤੇ ਥੱਲੇ ਚੀਜ਼ਾਂ ਹੁੰਦੀਆਂ ਹੀ ਹੈ, ਉਹ ਹਰ ਕੰਮ 'ਚ ਹੁੰਦੀਆਂ, ਬਟ ਚੀਜ਼ਾਂ ਵਧੀਆ ਹੋ ਰਹੀਆਂ। ਅਤੇ ਮੇਰੇ ਵੱਲੋਂ ਜੋ ਵੀ ਮੈਂ ਦੇਖ ਰਿਹਾ ਕਿੱਥੇ ਸਾਡੇ ਵੱਲੋਂ ਕੋਈ ਚੀਜ਼ ਲੈਪਸ ਹੈ ਤਾਂ ਉਹਦੇ ਵੱਲ ਅਸੀਂ ਧਿਆਨ ਦੇਵਾਂਗੇ। ਮੀਟਿੰਗ ਦਾ ਮਤਲਬ ਇਹੀ ਹੁੰਦਾ ਕਿ ਸਮਝਣਾ ਇੱਕ ਦੂਜੇ ਨੂੰ, ਨਾਲੇ ਕੰਮ ਨੂੰ ਅੱਗੇ ਰੱਖੇਗਾ। ਬਸ ਇਹੀ ਤੁਹਾਡੇ ਲੋਕਾਂ ਨੂੰ ਇਹੀ ਸੁਣਨਾ ਬਹੁਤ ਪਸੰਦ ਹੁੰਦਾ ਹੈ। ਕੰਮ ਤਾਂ ਚੱਲ ਹੀ ਰਿਹਾ, ਮੈਂ ਕਰ ਰਿਹਾ, ਢੇਰ ਸਾਰੀਆਂ ਚੀਜ਼ਾਂ ਹੋ ਰਹੀਆਂ। ਅਤੇ ਮੈਂ ਹੁਣ ਜਿਵੇਂ ਆਲਰੇਡੀ ਸਾਰਾ ਸਾਂਝਾ ਕੰਮ ਹੁੰਦਾ, ਜਿਵੇਂ ਹੁਣ ਆਪਣਾ ਵਿਨੋਦ ਖੰਨਾ ਜੀ ਨੇ ਆਪਣਾ ਉੱਥੇ ਕੀਤਾ ਸੀਗਾ, ਲੋ ਆਪਣੀ ਨਹਿਰੂ ਗੇਜ ਦਾ ਜਿਹੜਾ ਆਪਣਾ ਕੰਮ ਸੀਗਾ, ਜਿਹੜਾ ਅਟਕਿਆ ਹੋਇਆ ਸੀਗਾ। ਮੈਂ ਵੀ ਜਦ ਆਇਆ ਸੀ ਪਹਿਲੀ ਵਾਰ ਇਲੈਕਸ਼ਨ 'ਚ ਤਾਂ ਉੱਥੇ ਮੈਂ ਫਸ ਗਿਆ ਸੀ। ਉਸ ਵੇਲੇ ਪਤਾ ਚੱਲਿਆ ਕਿ ਇੱਥੇ ਦੀ ਮੁਸੀਬਤ ਹੈ, ਇਹ ਕਿੰਨੀ ਬੜੀ ਮੁਸੀਬਤ ਹੈ, ਅਤੇ ਕਈ ਸਾਲਾਂ ਤੋਂ ਚੱਲ ਰਹੀ ਸੀ। ਅਤੇ ਫਿਰ ਮੈਂ ਉਹਦੇ ਪਿੱਛੇ ਲੱਗਿਆ, ਅਤੇ ਪੰਜਾਬ ਗਵਰਨਮੈਂਟ ਨਾਲ ਵੀ ਅਸੀਂ ਗੱਲਾਂ ਬਾਤਾਂ ਕੀਤੀਆਂ, ਜਿਹਦੇ ਨਾਲ ਜਾ ਕੇ ਫਿਰ ਹੁਣ ਪੂਰੀ ਚੀਜ਼ ਸੈਂਕਸ਼ਨ ਹੋ ਗਈ, ਹੁਣ ਇਹਨੂੰ ਅੱਗੇ ਲੈ ਕੇ ਜਾਵਾਂਗੇ। ਅਤੇ ਉਸ ਤੋਂ ਇਲਾਵਾ ਕਿੰਨੇ ਇੱਦਾਂ ਦੀਆਂ ਚੀਜ਼ਾਂ ਅਸੀਂ ਕਰ ਰਹੇ ਹਾਂ ਕਿ ਹੁਣ ਮੈਂ ਉਹਨਾਂ ਦੇ ਵਰਕ ਮੈਂ ਆਹ ਕਰ ਰਿਹਾ, ਉਹ ਕਰ ਰਿਹਾ, ਮੈਨੂੰ ਆਪ ਨੂੰ ਖੁਦ ਆਪਣੀਆਂ ਗੱਲਾਂ ਕਰਦੇ ਹੋਏ ਮੈਨੂੰ ਜਿਹੜਾ ਅਜੀਬ ਜਿਹਾ ਲੱਗਦਾ, ਪਰ ਢੇਰ ਸਾਰਾ ਕੰਮ ਹੋ ਰਿਹਾ, ਢੇਰ ਸਾਰੇ ਲੋਕਾਂ ਦੀ ਅਸੀਂ ਲੁਕਆਫਟ ਕਰ ਰਹੇ ਹਾਂ, ਕਿੰਨੇ ਬੰਦੇ ਬਾਹਰ ਹੈ ਫਸੇ ਹੋਏ ਉਹਨਾਂ ਨੂੰ ਅਸੀਂ ਲਿਆਉਂਦੇ ਹਾਂ, ਕਿੰਨੇ ਬੰਦੇ ਹੈਗੇ ਜਿਹਨਾਂ ਦੀਆਂ ਜਿਹੜੀਆਂ ਆਪਣੀਆਂ ਸਕੀਮਾਂ ਹੈਗੀਆਂ, ਬਿਮਾਰ ਹੈ ਉਹਨਾਂ ਦੀ ਇਲਾਜ ਕਰਵਾ ਰਹੇ ਹਾਂ, ਹੋਰ ਢੇਰ ਸਾਰੀਆਂ ਚੀਜ਼ਾਂ ਹੋ ਰਹੀਆਂ। ਚਾਰ ਲੱਖ ਤੋਂ ਵੀ ਘੱਟ ਖਰਚੇ ਜੇਕਰ ਤੁਸੀਂ ਜਾਣਾ ਚਾਹੁੰਦੇ ਹੋ ਕੈਨੇਡਾ ਜਾਂ UK ਆਇਲਸ ਨਾਲ ਜਾਂ ਬਿਨਾਂ ਆਇਲਸ ਤੋਂ, ਇੱਕ ਵਾਰ ਫਲਾਈਰਾਈਟ ਵੀਜ਼ਾ ਕੰਸਲਟੈਂਟ ਦੇ ਲੁਧਿਆਣਾ ਆਫਿਸ ਜਾਂ ਚੰਡੀਗੜ੍ਹ ਆਫਿਸ ਆ ਕੇ ਮਿਲੋ, ਜਾਂ ਸਾਨੂੰ ਕਾਲ ਕਰੋ 98 156 0 85 85 'ਤੇ। ਥੈਂਕ ਯੂ।